ਦੱਸੂਗਾ ਮੈਂ ਤੈਨੂੰ ਤੜਪਾਇਆ ਕੀ ਕਰੂ ਬੜੇ ਬੁੱਲੇ ਲੁੱਟੇ ਆ ਜਵਾਨੀ ਵਿੱਚ ਨੀ ਤੇਰੇ ਜਿਹੀਆਂ ਰੰਨੋਂ ਬੜੇ ਬੁੱਲੇ ਲੁੱਟੇ ਆ ਜਵਾਨੀ ਵਿੱਚ Monday, Tuesday, Wednesday, Thursday, Friday, Saturday, Sunday. ਚੋੜੇ ਟਾਇਰ ਰੱਖ ਰੇਸ ਪੈ ਤੂੰ ਪੈਰ ਤੇਰੀ 100 ਕੀ ਸਪੀਡ ਪੈ ਥਾਰ ਚੱਲ ਸੈ ਕਰੂ ਬੰਦੇ How did I go from this to this?